सत श्री अकाल ते की हाल चाल। आई होप तुम सारे घैंट होंगे। पिछे चेक कर सकते हो तुम मॉल चाल। ते तुहानू खोने होना अगली साइड ते गुड्डियां दा व्यू तो तुहानू आउण नहीं दिया होना, पर उड्डण काफ़ी दईयां पिछली साइड ते भी। बाकी स्पीकर का हो चुका वा, तो हुण स्पीकर भी लगणगे। पुछो मुंडिया नूं बहुत नज़ारा आउण डिया। दसो भी मुंडियो की लगन डिया तुहानूं अज? फिर बस बस पूरा नज़ारा वा। उत्तों बस गाने चलने वाले आ। टेपां इत्थे सारियां पईयां, ओह भी पई ओह ते सवेर दियां 15-16 गुड्डियां तो वाढ ही दित्तियां होणियां ये, ते अपनियां वढा भी लईयां होणियां। गाना तो बनदा है, स्पीकर चालू कर लिया ते मूसे वाला गाना तुहानूं सुणाउने आ। लुटो लुटो जिन्नियां गुड्डियां तुहाडे कोल हैगियां तां भी लुटो। आ वेख लो, आ वेख लो। की तरह ना साइड कर ला। टिक्के लगे वो वे लाली होंदे ने। कंजी उड़ा लिया वड्डी गई, फिर वड्डी गई उड़ा लिया जी। ओला नूर दी वड्डी गई है, बहुत दूर ही बाबा, काफ़ी दूर उड्डी। ते प्रिंस दी वड्डी गई जे। जो तो वड्डियां जांदियां फिर कट्ठियां वड्डियां जांदियां। बाकी वेखते हैं रीलां शीलां दा करते हैं प्रोग्राम, तो रीलां शीलां भी बनाते हैं। बाकी मूसे वाला लगा है ते दिलों च भी ते स्पीकरां दे भी। बाकी वेखो यार काफ़ी गुड्डी उड्डनी शुरू हो गई आ। खोने तुहानूं इत्थे पई यार, इत्थे खिलरी पई है। कित्थे टेप? ओ जम्मू दी गुड्डी चेक करो।
ਆਲੀ ਵੀ ਜਾ ਪੇਚਾ ਪੈ ਗਿਆ ਅਮਨ ਓਯੋ ਸਕਦੇ ਹੋ ਪ੍ਰਿੰਸ ਦੀ ਕਲਾਕਾਰੀ ਪ੍ਰਿੰਸ ਓਏ ਬਾਕੀ ਰੀਲਾ ਸ਼ੀਲਾ ਫੁੱਲ ਬਣਦੀਆਂ ਬਾਕੀ ਜਾ ਕੇ ਛੇਤੀ ਛੇਤੀ ਇੰਸਟਾਗ੍ਰਾਮ ਤੇ ਫੋਲੋ ਕਰ ਲਓ ਆਈਡੀ ਤੁਹਾਡੇ ਸਾਹਮਣੇ ਬਾਕੀ ਇੱਧਰ ਮੂਸਾ ਸਾਹਿਬ ਲੱਗੇ ਨੇ ਤੂੰ ਯਾਰ ਗੱਟੂ ਗੱਟੂ ਕਰਦਾ ਰਹਿਣਾ ਇੰਨੇ ਸੋਹਣੇ ਪਿੰਨੇ ਆਪਣੇ ਬਾਕੀ ਗੁੱਡੀ ਚੈੱਕ ਕਰੋ ਤੁਸੀਂ ਅਗਲੇ ਬੰਨੇ ਕੈਮਰਾ ਬਿਲਕੁਲ ਜੱਜ ਕਰਨ ਡਿਆ ਪੂਰੀਆਂ ਗੁੱਡੀਆਂ ਗੁੱਡੀਆਂ ਮੀਂਹ ਆ ਗਿਆ ਜੀ ਆ ਗਿਆ ਨਹੀਂ ਸਾਡਾ ਗੁੱਡੀਆਂ ਇਕੱਠੀਆਂ ਕਰੀਏ ਸਾਰੇ ਗੁੱਡੀਆਂ ਸਾਂਭਦੀਆਂ ਥੋੜਾ ਮੀਂਹ ਸ਼ੁਰੂ ਹੋ ਗਿਆ ਵਾ ਲੱਗੀ ਮਹਿਫਲ ਫਿਰ ਕੋਠੇ ਤੇ ਲੱਗੀ ਬਸ ਥੋੜੇ ਕਣੀਆਂ ਹੋਣ ਡੈ ਪਈਆਂ ਵਾ ਪਰ ਗੁੱਡੀ ਤਾਂ ਵੀ ਪੂਰੀ ਹਾਲੇ ਤੁਹਾਨੂੰ ਸ਼ਾਇਦ ਹੀ ਗੁੱਡੀ ਵੇਚਦੀ ਹੋਵੇ ਹੈਗੀ ਚਿੱਟੇ ਰੰਗ ਦੀ ਉਹਦੇ ਹੈਗੀ ਚਿੱਟੇ ਉਹ ਵੇਖੋ ਵਿਖੰਡੀ ਆ ਚਿੱਟੇ ਰੰਗ ਦੀ ਆ ਵੇਖੋ ਆ ਚਿੱਟੇ ਰੰਗ ਦੀ ਗੁੱਡੀ ਹੁਣ ਪੂਰਾ ਮਜ਼ਾ ਆਉਣ ਲੱਗਾ ਵੇਖ ਸਕਦੇ ਤੁਸੀਂ ਕੱਪੜਿਆਂ ਤੋਂ ਵੇਖ ਸਕਦੇ ਹਵਾ ਬਹੁਤ ਜ਼ਿਆਦਾ ਤੇਜ਼ ਹੋ ਗਈ ਆ ਤੇ ਗੁੱਡੀਆਂ ਵੇਖ ਸਕਦੇ ਤੁਸੀਂ ਗਾੜੀ ਜਸ ਵਲੌਗਰ ਨੇ ਡਾਤੀ ਆ ਪਰ ਜਸ ਵਲੌਗਰ ਨਹੀਂ ਹੁਣ ਕੱਲਾ ਜਾਸੀ ਆ ਤੇ ਠਾਂ ਕਿੱਥੇ ਕਰ ਦਈਏ ਵਿਊ ਤੇ ਤੁਹਾਨੂੰ ਪਤਾ ਹੀ ਆ 3-4 ਵਲੋਗਾਂ ਚ ਕਹਿ ਚੁੱਕੇ ਆ ਵਿਊ ਤੇ ਸ਼ਾਨਦਾਰ ਉਧਰ ਜੰਮੂ ਨੇ ਡਾਈ ਓਏ ਮੱਛੀ ਆਪਣੇ ਕੋਲ ਗਿਆ ਵੱਡੀ ਵੱਡਾ ਓਏ ਜੰਮੂ ਨੇ ਮੱਛੀ ਡਾਈ ਆਪਣੀ ਓ ਜੰਮੂ ਓਏ ਲੈ ਓ ਜੰਮੂ ਉਹ ਦਿਖਣ ਡਿਆ ਹੋਊਗਾ ਓ ਜੰਮੂ ਓਏ ਸਾਰਾ ਚੀਕਾਂ ਮਾਰ ਲੋ ਓ ਯੈਸ ਗਾਇਆ ਓਏ ਆ ਕਿਹੜੀ ਓਏ ਸਲਾਮ ਬਾਦੇ ਬੜੀ ਆ ਸਾਡੀ ਵਿਖੂਗੀ ਟੌਪ ਦੀਆਂ ਗੁੱਡੀਆਂ ਦੇ ਨਾਮ ਆ ਉਹ ਦਿਖਾਂਦੀ ਆ ਪੰਜ ਗੁੱਡੀਆਂ ਡੰਡੀਆਂ 'ਚ ਕੋਠੇ ਤੋਂ ਤੇ ਵੀਰੇ ਥੱਲੇ ਇੱਕ ਥੱਲੇ ਆ ਜਸ ਓਯੋ ਪੰਜ ਹੋ ਗਿਆ ਪਿੰਸ਼ੂ ਹੋਣੀ ਜੀ ਇੱਧਰ ਹੋ ਜਾਂਦਾ ਜੀ ਜੱਸ ਨਹੀਂ ਵਰਦੀ ਓ ਓਯੋ ਓਏ ਪਿੰਕੀ ਆ ਜਾਣ ਦੀ ਜੇ ਆ ਇੱਕ ਬੰਨੇ ਜਾਂਦੀ ਕਰੇ ਹੱਲ ਕਰੀ ਹੁਣ ਕਿਹਦੇ ਬੰਨੇ ਜਾਂਦੀ ਕਿਹੜੇ ਬੰਨੇ ਦੱਸ ਉਹ ਤੂੰ ਨਾ ਉਹਦੇ ਉੱਤੇ ਨਾ ਰੱਖਦੀ ਲਾਗੋ ਹੀ ਵਿਖਾਉਣੀ ਪੈਣੀ ਨਹੀਂ ਹੋ ਗਿਆ ਆਪਾਂ ਡਾਉਣ ਲੱਗੇ ਆ ਕਾਲਾ ਗੁੱਡੀਆਂ ਗਈਆਂ ਏ ਓਏ ਭਾਜੋ ਸਾਈਡ ਗੁੱਡੀਆਂ ਗਈਆਂ ਜੇ ਵੱਡੀ ਗਈ ਆਪਣੀ ਆਰਡਰ ਆ ਕਾਫੀ ਗੁੱਡੀ ਹੋ ਚੁੱਕੀ ਆ ਸਵੇਰ ਨਾਲੋਂ ਜ਼ਿਆਦੀ ਆ ਇਹ ਆਈ ਤੇ ਤੇਰੇ ਅੱਗੇ ਭੈ ਜਾਓ ਖਾਨੀ ਮੁੱਢੇ ਦੇ ਤਾਂ ਓਏ ਨਹੀਂ ਆ ਕੱਪੜੇ ਯਾਰ ਸੱਦੇ ਤੁਸੀਂ
ਸਾਡੇ ਕੋਠੇ ਤੇ ਤਾਂ ਪੂਰਾ ਸਾਰੇ ਜਾਣੇ ਵਿਹਲੇ ਆ, ਬਸ ਮੈਂ ਤੇ ਅਦਿੱਤ ਡਾਵਾਂਗੇ ਹੁਣ। ਕੋਠਿਆਂ ਤੇ ਤੁਸੀਂ ਵੇਖ ਸਕਦੇ ਆ। ਸਪੀਕਰਾਂ ਦੇ ਕਰਕੇ ਆਵਾਜ਼ ਥੋੜੀ ਘੱਟ ਸੁਣਦੀ ਹੋਵੇ ਭਾਵੇਂ ਨਾ, ਪਰ YouTube ਵਾਲਿਆਂ ਨੂੰ ਇੱਕੋ ਬੇਨਤੀ ਆ, ਕਾਪੀਰਾਈਟ ਨਾ ਆਵੇ। ਗੋਲ ਬਾਲ ਵੀ ਲਾ ਕੱਖ ਸੋਹਣਿਆਂ ਦਾ ਗੁੱਸਾ ਤੇਰਾ ਨਾ ਚੱਲੋ ਨਹੀਂ ਗਿਰਦਾ ਜਿਵੇਂ ਤੂੰ ਗਲੇ ਵਿੱਚ ਕੈਂਪੀ ਬੜੀ ਓਏ हैप्पी ने बेचा लाता वा ਕਾਫੀ ਭਾਰਾ हैप्पी अपने फ्रेंडा नु गुड्डी वड्ड के दिखा गुड्डा वड्ड के विखा अपने फ्रेंडा नु ओ लो जी हरप्रीत ने वडाली हुई आ हुण मेरी वारी ओ जांदी हैप्पी दी ओ किथे गई आ जांदी ਹੁਣ ਲਵੇੜਦਾ ਆ ਯਾਰ ਵੱਡੀਆਂ ਤੇ ਜਾਂਦੀਆਂ ਓ ਯਾਰ ਓ ਵੇਖਦਾ ਮੈਂ ਉਹ ਮੈਂ ਉੱਤੇ ਦੇ ਨਾ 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 ਓਏ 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 ਗੁੱਡੀ ਵਰੀ ਪੂਰੀ ਪੂਰੀ ਆ ਇਹਨਾਂ ਦੀ ਆ ਵੀਰਾਂ ਦੀ ਕਿਹੜੀ ਤੁਹਾਡੀ ਓਏ ਉਹ ਵਧੀਆ ਇਹਨਾਂ ਦੀ ਬਾਕੀ ਵਾਹੀਂ ਦੇਖਣ ਦੀ ਤਾਂ ਨਹੀਂ ਦੇਖਣ ਦੀ ਕਿਹੜੀ ਆ ਤੁਹਾਡੀ ਓਏ ਓਏ ਜਿਹੜੀ ਘੁੰਮਣ ਦੀ ਆ ਆ ਜ਼ੂਮ ਕਰਕੇ ਦਿਖਾ ਦਈਏ ਮੈਂ ਆ ਵੇਖੋ ਜੀ ਜਿਹੜੀ ਘੁੰਮਣ ਦੀ ਆ ਘੁੰਮਣ ਤੇ ਕੋਈ ਨਹੀਂ ਡਈ ਵੈਸੇ ਇਹਨਾਂ ਦੀ ਆ ਕੋਈ ਇਹਨਾਂ ਦੀ ਓਏ ਹੋਏ ਇਧਰੋਂ ਖਾ ਹੈਪੀ ਨਹੀਂ ਬਿਠਾ ਕੇ ਬਹਿ ਗਏ ਨੇ ਬੱਦਲ ਵੱਡਾ ਬਣਾ ਕੇ ਬਹਿ ਗਏ ਆ ਉਹਨਾਂ ਨੇ ਵੇਖ ਲਿਆ ਵਾ ਸਾਰੀ ਡੋਰਾ ਵਾ ਸਾਰੀ ਡੋਰਾ ਵਾਪਸ ਖਿੱਚ ਕੇ ਰਹਿੰਦੇ ਆ ਜਿੰਨੀ ਗੁੱਡੀ ਡਾਈ ਹੋਵੇ ਆ ਗਈ ਸਾਡੀ ਡੋਰ ਵਾਪਸ ਪੈਣੀ ਆਪਾਂ ਕੱਲ ਵੀ ਕੱਢਣਾ ਪਰਸੋਂ ਵੀ ਕੱਢਣਾ ਇੰਨੇ ਰਿਚ ਬੰਦੇ ਤੁਸੀਂ ਹੁਣ ਮਾਮਾ ਇਹਨੇ ਪੈਸੇ ਪਾਈ ਤੇ ਨਹੀਂ ਲਾਉਣੇ ਬੜਾ ਵਾ ਮੇਰੀ ਚਿੱਟੀ ਗੁੱਡੀ ਬੜਾ ਵਾ ਲੋੜੀ ਤੇ ਆ ਚੀਜ਼ ਦਾ ਤੇ ਨਜ਼ਾਰਾ ਹੀ ਆ ਨਾ ਤੇ ਉੱਤੋਂ ਚੈੱਕ ਕਰੋ ਕਿਦਾਂ ਪਏ ਜੇ ਉਹ ਮਿੱਠੇ ਦਾ ਸ਼ਕੀਨ ਇੱਕੋ ਵਾਰ ਚ 5 ਖਾ ਗਿਆ ਈ ਓਏ ਪੂਰਾ ਜਾ ਗਈ ਓ ਮਿੱਤਰਾਂ ਦੀ ਛਤਰੀ ਚੁੱਟ ਗਈ ਅੰਬਰਾਂ ਨੇ ਮਾਰਿਆ ਉਡਾ ਓਏ ਯਾਰ ਵੜ ਗਈ ਚਿੱਟਾ Oh gaya. बहुत बुरी डाती है टाइम हो गया 4 बज गए आ मैनू फड़ाया ही ओए हंड बेटिया गया मेरे है पतला पीड़ है जवानी फिर जट मंडिया लैने ने शराब दियां 2 बोतल इन्हां बोतलों च सिप सिप पी लै
ਜੂ ਪਰ ਕਾਵਾ ਉਹ ਕਿਹੜਾ ਲਾਉਂਦੇ ਹਾਂਜੀ ਤੇ ਫਿਰ ਕਿੱਦਾਂ ਦਾ ਲੱਗਾ ਵਲੌਗ? ਜੇ ਵਧੀਆ ਲੱਗਾ ਤੇ ਲਾਈਕ ਕਮੈਂਟ ਸ਼ੇਅਰ ਸਾਰਾ ਕੁਝ ਕਰ ਦਿਓ। ਗੁੱਡੀਆਂ ਹਾਲੇ ਵੀ ਮੁੱਕੀਆਂ ਨਹੀਂ ਆ, ਡਾਉਣੀਆਂ ਵਾ ਤੇ ਕੱਲ ਦਾ ਵੀ ਬਣਾਵਾਂਗੇ ਵਲੌਗ। ਤੇ ਬਾਕੀ ਜੇ ਵਧੀਆ ਲੱਗਾ ਹੋਵੇ ਤਾਂ ਲਾਈਕ ਕਮੈਂਟ ਸ਼ੇਅਰ ਸਾਰਾ ਕੁਝ ਕਰ ਦਿਓ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਟਿਲ ਦੈਨ ਬਾਏ ਬਾਏ, ਟੇਕ ਕੇਅਰ, ਬਾਏ ਬਾਏ, ਗੁੱਡ ਬਾਏ।